हाँ जी दोस्तों, कल अपने को कंप्लीट सी रामा पिंड की ਤੁਹਾਨੂੰ ਦਿਖਾਇਆ ਸੀ ਵੀਆਰ ਪਲਾਂਟ ਲੱਗਿਆ। ਆਹ ਦੇਖੋ ਉਹਦੇ ਨਾਲ ਏਚੂ ਲੱਗਿਆ ਹੋਇਆ ਤੇ ਆਹ ਦੇਖੋ ਈਵੀ ਕੋਇਲਾਂ ਲੱਗੀਆਂ ਹੋਈਆਂ, ਇਹਦੇ 3 ਈਵੀ ਕੋਇਲਾਂ ਲੱਗੀਆਂ ਤੇ ਆਹ ਦੇ ਬੈਕਗਰਾਊਂਡ ਕੋਇਲ ਆ ਦੇਖੋ, ਚੈੱਕ ਕਰੋ। ਆਹ ਦੇ ਪਿਛਲੇ ਪਾਸੇ ਫਿਲਟਰ ਆ ਗਿਆ ਆਪਣੇ ਤੇ ਇੱਥੇ 2 ਮਸ਼ੀਨਾਂ ਲੱਗੀਆਂ ਹੋਈਆਂ ਇਹ ਵੀਆਰਐਫ ਦੀਆਂ ਤੇ ਏਚੂ ਲੱਗਿਆ ਹੋਇਆ ਤੇ ਇਹਦੀ ਜੋ ਆਪਣਾ ਐਰਰ ਆ ਰਿਹਾ ਸੀ ਨਾ E4 ਦਾ, ਉਹ ਇਹਦੀ ਕੋਇਲ ਲੀਕ ਆ। ਤੁਹਾਨੂੰ ਦਿਖਾਵਾਂ ਥੱਲੋਂ, ਆਹ ਦੇਖੋ ਧਿਆਨ ਨਾਲ ਦੇਖੋ, ਆਹ ਦੇਖੋ ਸਾਰੀ ਕੋਇਲ ਤੇ ਰਸਟਿੰਗ ਆਈ ਪਈ ਆ, ਦੇਖੋ ਜ਼ਿਆਦਾ ਲੀਕ ਵੀ ਹੋਈ ਪਈ, ਤੇਲ ਆਇਆ ਪਿਆ। ਤੇ ਇਹਦੇ 'ਚ 2 ਕੋਇਲਾਂ ਹੁੰਦੀਆਂ, ਇੱਕ ਥੱਲੇ ਇੱਕ ਤਾਂ ਹੁੰਦੀ ਹੈ